मेरे हाथ में फड़ी हुई एक एल्बम जिस पर डेट लिखी आ 14/1/2018। पूरी एल्बम 10 पेजा की, ये 35 लाख की ठगी आ। मनीषा गुलाटी ने एक मसला बहुत समा पहला चक्या सी, जिस लड़कियां विदेश चलिया जाने मुंडिया तो मोटी ठगी मार के, बाद दे मुंडे खुदकुशियां भी करते, लड़कियां दे परचे दर्ज भी हो जाते, चाहे वह लड़का होवे पंजाब दा चाहे वह लड़की होवे, जो विदेश चले जाते तो बाद जो ठगी हो जाती है तो जो परिवार खुदकुशी भी करने देकर मजबूर आ जाते। किन्हां ने रिश्ता कराया? कोई रिश्तेदारी? कुड़ी की मासी तो मासी ने कराया जी। कुड़ी की मासी तुहाडे किवें जाणदे सी? साढ़े गुआंढ रहिंदे आ। मेरे 18 च हुई सी, 14-18। उदू बाद फिर बस दिन पर दिन रोज़ ज्यों ज्यों आपका काम सैट होंदा गया, त्यों त्यों अपने नाल दूरी वधदी गई उहदी। मैं बहुत फोन करने इन्हां दे घरे जाके, चाचे होनी ये विचोले ने इन्हां नूं नाल जाके जां कुछ करना, पर उहदी कुड़ी दी मां ने नहीं पेश जाण दित्ती कि तैनूं भी मैं मरवा दूं, साडे ते इक होर केस चल पू, साडे कोले बथेरा कुछ आउण, भी तू आपका परे हो। पिंड दीआं पंचायतां छोटे छोटे मसलिआं दे विच इकट्ठियां हो जांदीआं, तुसीं लड़की दे पिंड दी पंचायत नाल राबता कायम कीता कदे? ਵੀਰੇ ਲੜਕੀ ਦੀ ਪਿੰਡ ਦੀ ਪੰਚਾਇਤ ਨਾਲ ਰਾਬਤਾ ਕਾਇਮ ਨਹੀਂ ਕੀਤਾ। ਸਤਿ ਸ੍ਰੀ ਅਕਾਲ ਜੀ। ਮੇਰੇ ਹੱਥ ਵਿੱਚ ਫੜੀ ਹੋਈ ਇੱਕ ਐਲਬਮ ਜਿਸ 'ਤੇ ਡੇਟ ਲਿਖੀ ਆ 14/1/2018। ਹੁਣ ਤੁਸੀਂ ਹੈਰਾਨ ਹੋ ਜਾਓਗੇ ਕਿ ਮੈਂ ਤੁਹਾਨੂੰ ਵਿਆਹ ਦੀ ਐਲਬਮ ਦਿਖਾ ਰਿਹਾ, ਇਹਦੇ ਵਿੱਚ ਮਸਲਾ ਕੀ ਆ। ਪਰ ਇਹ ਪੂਰੀ ਐਲਬਮ 10 ਪੇਜਾਂ ਦੀ, ਇਹਦੇ ਵਿੱਚ 35 ਲੱਖ ਦੀ ਠੱਗੀ ਆ। मैं फिर तो रिपीट कर देना कि 10-20 पेजा की एल्बम के 35 लाख की ठगी आ। तुहानू इह भी जानकारी दे देना कि एस सी कमीशन के चेयरमैन मनीषा गुलाटी ने एक मसला बहुत समा पहला चक्या सी, जिस दे विच लड़कियां विदेश चलिया जांदियां मुंडिया तो मोटी ठगी मार के, बाद दे विच मुंडे खुदकुशियां भी करते, लड़कियां दे परचे दर्ज भी हो जाते, चाहे वह लड़का होवे पंजाब दा चाहे वह लड़की होवे, जो विदेश चले जाते तो बाद जो ठगी हो जाती है तो जो परिवार खुदकुशी भी करने देकर मजबूर आ जाते, तो बाद मुकदमे भी दर्ज हो जाते। तुहानू दस दिए उस तो बाद लगातार मसले हाईलाइट होए पंजाब के बहुत सारे मसले, पर इस तो बाद एक बार तुहानू असीं बहुत वीडियो अपने चैनल पर पाईआं, पर अज फिर एक बार पिंड खंजरवाल दे विच मुल्लापुर हल्के दे दाखे दा पिंड खंजरवाल, जिस दे विच भी एक नौजवान नाल एक लड़की वल्लों विदेश दे नाम ते ठगी मारी गई आ। 35 लाख दी ठगी आ जिहड़ी मैं एल्बम तुहानू पहलां गल कीती। पूरी कहानी वास्ते एक बार परिवार नाल गल्लबात करदे कि कदों मैरिज हुई है ते किवें किवें ठगी दे शिकार होए। यह भी दस दिंदे कि मैरिज तो बाद ही यह लड़की नूं आईलैट्स करवाई गई, आईलैट्स करवा के विदेश भेजा गया। विदेश भेजन तो बाद ते जिवें तेवर बदलदे कि मैं कौन तू कौन पंजाब दी कहावत, वह इन्हां ते बिल्कुल उस तरीके नाल लागू हुई। कहानी ਵਾਸਤੇ ਪਹਿਲਾਂ ਬਾਈ ਨਾਲ ਗੱਲਬਾਤ ਕਰਦੇ। ਬਾਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ ਆਪਣਾ? ਰਣਜੀਤ ਸਿੰਘ ਹੈ ਜੀ। ਰਣਜੀਤ ਸਿੰਘ ਜੀ ਤੁਹਾਡਾ ਪਿੰਡ ਖੰਜਰਵਾਲ ਹੀ ਆ? ਖੰਜਰਵਾਲ ਜੀ। ਜੱਦੀ ਪਿੰਡ ਇਹੀ ਆ? ਜੱਦੀ ਪਿੰਡ ਇਹੀ ਆ। ਤੇ ਇੱਕ ਮਿੰਟ ਇਹ ਵੀ ਦੱਸ ਦਿਓ ਕਿ ਤੁਹਾਡਾ ਜਿਹੜਾ ਠੱਗੀ ਹੋਈ ਤੁਹਾਡੇ ਬੇਟਾ ਸੀਗਾ? ਹਾਂਜੀ ਮੇਰਾ ਬੇਟਾ ਸੀਗਾ। ਕਦੋਂ ਮੈਰਿਜ ਹੋਈ ਬੇਟੇ ਦੀ? ਇਹ 14 ਜਨਵਰੀ 2018 ਨੂੰ ਹੋਈ ਸੀਗੀ। ਇੱਕ ਤਾਂ ਪੰਜਾਬ ਦੀ ਅਰੇਂਜ ਮੈਰਿਜ ਹੁੰਦੀ, ਇੱਕ ਲਵ ਮੈਰਿਜ ਹੁੰਦੀ ਹੈ, ਕੀ ਹੋਈ ਦੋਨਾਂ 'ਚ? ਨਹੀਂ ਲਵ ਮੈਰਿਜ ਨਹੀਂ ਸੀ, ਅਰੇਂਜਮੈਂਟ ਸੀਗਾ। ਕਿਹਨਾਂ ਨੇ ਰਿਸ਼ਤਾ ਕਰਾਇਆ? ਕੋਈ ਰਿਸ਼ਤੇਦਾਰੀ? ਕੁੜੀ ਦੀ ਮਾਸੀ ਤੇ ਮਾਸੜ ਨੇ ਕਰਾਇਆ ਸੀਗਾ ਜੀ। ਕੁੜੀ ਦੀ ਮਾਸੀ ਦੇ ਮਾਲ ਤੁਹਾਡੇ ਕਿਵੇਂ ਜਾਣਦੇ ਸੀ? ਸਾਡੇ ਗੁਆਂਢ ਰਹਿੰਦੇ ਆ। ਤੁਹਾਡੇ ਗੁਆਂਢ ਰਹਿੰਦੇ ਸੀ, ਠੱਗੀ ਦਾ ਸ਼ਿਕਾਰ ਕਿਵੇਂ ਹੋ ਗਏ? ਠੱਗੀ ਦਾ ਸ਼ਿਕਾਰ ਜੀ ਅਸੀਂ ਉਹਨੂੰ ਲੇਟ ਕਰਾਈ, ਆਪ ਆਈਲੈਸ ਆਪ ਕਰਾਈ? ਆਪ ਕਰਾਈ ਆ। ਕਿੱਥੇ ਕਰਦੀ ਸੀ ਆਈਲੈਸ? ਜੇ ਇੱਥੇ ਕਹਿਣ ਵਾਲੇ ਦੇ ਅਸੀਂ ਪੈਲ ਲਈ ਸੀਗੀ ਉਹਦੀ ਜੀ, ਅਤੇ ਗੋਲਡ ਕਿੱਥੇ ਕੀਤੀ ਸੀ? ਹੁਣ ਕਈ ਥਾਵਾਂ 'ਤੇ ਕਰਾਈ ਹੋਈ? ਹਾਂਜੀ ਹਾਂਜੀ। ਜਾਣੀ ਕਿ ਜਦੋਂ ਅਸੀਂ ਬੈਠੇ ਤੁਹਾਡੇ ਕੋਲ, ਤੁਸੀਂ ਇਹ ਵੀ ਕਿ ਅਸੀਂ ਬੈਂਡ ਥੋੜ੍ਹੇ ਘੱਟ ਆਏ ਪਹਿਲਾਂ? ਹਾਂਜੀ, ਪਹਿਲਾਂ ਉਹਨਾਂ ਨੇ ਐਲਿਟ ਕਰਾਈ ਹੋਈ ਸੀ, ਸਾਢੇ 5 ਬੈਂਡ ਸੀਗੇ, ਫਿਰ ਦੁਬਾਰਾ ਅਸੀਂ ਕਰੇ 6 ਬੈਂਡ, ਫਿਰ ਆ ਗਏ ਸੀ ਉਹਦੇ 6 ਬੈਂਡ ਫਿਰ ਆ ਗਏ। ਹਾਂਜੀ ਹਾਂਜੀ ਜੀ। ਅਤੇ ਫਿਰ ਆਈਲੈਸ ਕਰਾਉਣ ਮੁੰਡਾ ਛੱਡ ਕੇ ਵੀ ਆਉਂਦਾ ਸੀ? ਛੱਡ ਕੇ ਆਉਂਦੇ ਸੀ, ਮੈਂ ਆਪ ਜਾਂਦਾ ਰਿਹਾ। ਆਈਲੈਸ ਦੀ ਫੀਸ ਵੀ ਤੁਸੀਂ ਆਪਣੇ ਕੋਲ? ਹਾਂਜੀ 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 ਜੀ। ਘਰੇ ਲੜਕੀ ਵਾਲੇ ਪਰਿਵਾਰ ਨੇ ਕਿਹਾ ਨਹੀਂ ਵੀ ਤੁਸੀਂ ਆਈਲੈਸ ਕਰਵਾ ਲੈ ਗਿਆ ਸਾਡਾ? ਉਹ ਤੇ 50,000 ਰੁਪਏ ਐਲਿਟ ਤੇ ਲੱਗ ਗਿਆ ਸਾਡਾ ਸਿੱਧੇ ਹੀ ਜੀ। ਫਿਰ ਫਾਈਲ ਲਾਉਣ ਤੇ ਕਿੰਨਾ ਖਰਚਾ ਆ ਗਿਆ? ਫਾਈਲ ਲਾਉਣ ਤੇ ਫਿਰ ਸਾਡਾ ਕਰੀਬ 17,00,000 ਰੁਪਏ ਤਾਂ ਅਸੀਂ ਉਹਦੀ ਫੀਸ ਭਰੀ ਆ ਜੀ, ਕਾਲਜ ਦੀ ਫੀਸ। ਕਾਲਜ ਦੀ ਫੀਸ ਜੀ, ਅਤੇ ਬਾਕੀ 6-7 ਲੱਖ ਰੁਪਏ ਸਾਡਾ ਵਿਆਹ 'ਤੇ ਖਰਚਾ ਆਇਆ ਜੀ। ਬਾਕੀ ਤੁਹਾਨੂੰ ਪਤਾ ਹੀ ਖਰਚੇ ਕਿੰਨੇ ਆਉਂਦੇ, 5-6 ਲੱਖ ਰੁਪਏ ਉੱਪਰ ਖਰਚਾ ਆ ਗਿਆ ਸਾਡਾ ਜੀ ਟੋਟਲ ਜੀ, ਯਾਨੀ ਕਿ 35 ਲੱਖ ਦੇ ਕਰੀਬ ਕਰੀਬ ਪਹੁੰਚ ਗਿਆ। ਕੁਛ ਠੱਗੀ ਵੀ ਸਾਡੇ ਨਾਲ, ਏਜੰਟ ਵੀ ਖਾ ਗਏ ਵਿੱਚੋਂ ਜੀ, ਅਤੇ ਉਹਦਾ ਗੈਬ ਦਾ ਸੀਗਾ ਜਿਹੜਾ, ਉਹ ਵੀ 25,000 ਰੁਪਏ ਦੇ ਕੇ ਮੈਂ ਗੈਬ ਦਾ 2 ਸਰਟੀਫਿਕੇਟ ਬਣਵਾਇਆ ਜੀ। ਅਤੇ ਸਾਰੇ ਪਾਪੜ ਮਿਲਣ ਤੋਂ ਬਾਅਦ ਕੁੜੀ ਵਿਦੇਸ਼ ਚਲੀ ਜਾਂਦੀ? ਹਾਂਜੀ ਹਾਂਜੀ। ਵਿਦੇਸ਼ ਜਾਣ ਤੋਂ ਬਾਅਦ ਮੁੰਡੇ ਨਾਲ ਸੰਪਰਕ 'ਚ ਕਰਦੀ ਕੁੜੀ? ਬਸ ਜੀ 1-2 ਮਹੀਨੇ ਮਾੜਾ ਮੋਟਾ ਇਹਦੇ ਨਾਲ ਸੰਪਰਕ ਰੱਖਿਆ ਉਸਨੇ, ਉਦੋਂ ਬਾਅਦ ਜਦੀ ਤੇਵਰ ਬਦਲ ਗਏ। ਕਈ ਵਾਰੀ ਸਾਡੇ ਨਾਲ ਸਾਰਾ ਵੀ ਮਾਂ ਬਾਪ ਆਉਂਦੇ, ਸੱਸ ਸਹੁਰੇ ਨਾਲ ਵੀ ਬਹੁਤ ਕੁੜੀ ਲੜਕੀ। ਮੈਂ ਤੁਹਾਨੂੰ ਦੱਸਿਆ, ਮੈਂ ਨਾ ਹਜੂਰ ਸਾਹਿਬ ਗਿਆ ਸੀਗਾ 20 ਦੇ ਵਿੱਚ, ਇਹ ਵੀ ਨਾਲ ਸੀਗੇ ਜੀ, ਅਤੇ ਉੱਥੇ ਇੱਕ ਦਫਾ ਉਹਨੇ ਮੈਨੂੰ ਕਿਹਾ ਸੀਗਾ, ਉੱਥੇ ਕੋਈ ਕੁੜੀ ਨਾਲ ਜਿਹਦੀ ਨਾ ਭੇਜੀ ਸੀ, ਵਧਣੀ ਦੀ ਸੀ ਕੁੜੀ ਉਹ ਜੀ, ਉਹ ਕਮਰਾ ਬਦਲੀ ਕਰ ਗਈ ਸੀ ਉਹਦੇ ਕੋਲੋਂ ਜੀ, ਅਤੇ ਉਦੋਂ ਰੋ ਰਹੀ ਸੀ ਮੇਰੇ ਕੋਲ ਉਹ ਜੀ।
जे इना परिवार के प्यो दे हंझू नहीं सरकार देख सकती तो हाले जगर दोषी आजाद घूमन गए तो मैं नहीं लगता उस सूबे का कदे भला होगा तो उस सूबे दे विच मुड़ के पंजाब दे विच वो दिन आ जाएंगे कि जिते कहिंदे सी कि नौजवान इत्थे रहणगे बल्कि विदेश दे सुपने साकार नहीं होणगे बल्कि इत्थे अंग्रेज़ा नौकरियां करनगे ये भी सूबा सरकार दीआं मौके दीआं वीडियो वायरल हो रही सी कि अंग्रेज़ा इत्थे नौकरी करनगे इत्थों दे मुंडे इत्थे ही रहणगे। हुण वीरेवान नाल भी एक बार गल करते वीरे सति श्री अकाल। सति श्री अकाल भाई, की नाम है वीरे अपना? हरिंदरदीप भाई। हरिंदरदीप जी, खंजरवाली तुहाडा है? हाँ जी। कदों मैरिज हुई थी? मेरे 18 च हुई जी, 14-18 जी, 14-18। हाँ जी, ठीक है जी। तो जी अरेंज मैरिज हुई थी, आईलैस करवा के छड़ के भी लेके? बिल्कुल जी बिल्कुल। कभी तुम्हें गलों जजमेंट नहीं हुई? कई बार बंधन हो जाती बजार मेरे धोखा हो रहा मेरे जजमेंट यार इतने नहीं होने दी कुड़ियाँ जी। जजमेंट इतने तो ए लगता सगा भी हाँ बिल्कुल भी अपनी हुई हैं जी, इतने नहीं बिल्कुल भी जजमेंट होने दी जी। जो विदेश चली गई फिर तेरे गलबात भी होंगी? गलबात की गल ए है वीरे भी जिन्ना टाइम तो जो इतों कुड़ी विदेश गई आ जो इतों छड के आए उदों असी साडा परिवार ही सी असी भी छड के आए हाँ बिल्कुल। उन्होंने परिवार का कला उहदा कुड़ी का भरा ही सी जी, ते उहदी माँ कुड़ी दी उस टाइम जेल च सीगी जी। जिन्ना टाइम वो अंदर जेल च रही आ कुड़ी दी माँ उन्ना टाइम वो अपने नाल गल करती रही आ, जाने के वधिया ठीक तरीके नाल गल कर। जो वो बाहर आ गई उदू बाद उन्हें जाने के अपने नाल गल करनी बंद कर थोड़ा थोड़ा टाइम थोड़ा जो तुहाडी गल विच गल कुड़ी दी माँ किस चक्कर च जेल सी? कुछ ये चार केस चलदे आ जी, केस इस तरह फ्रॉड दे जां कोई होर होर केस चलदे आ जी चार उत्ते कुड़ी दी माँ ते चार केस पहला चलदे आ ਉਹ ਉਦੋਂ ਬਾਅਦ ਹੁਣ ਜਾਣ ਤੋਂ ਬਾਅਦ ਤਾਂ ਜਾਲੀ ਕਰੰਸੀ ਦੇ ਚੱਲਦੇ ਆ। ਨਹੀਂ ਤੁਹਾਨੂੰ ਵਿਆਹ ਤੋਂ ਪਹਿਲਾਂ ਪਤਾ ਸੀ ਇਹ ਕੇਸ ਚੱਲਦੇ ਕਿ ਨਹੀਂ ਪਤਾ ਲੱਗਿਆ? ਵਿਆਹ ਤੋਂ ਬਾਅਦ ਬਾਅਦ ਹੀ ਹੋਇਆ ਜੀ ਕੇਸ, ਵਿਆਹ ਤੋਂ ਬਾਅਦ ਹੀ ਹੋਇਆ। ਅੱਛਾ ਜੀ, ਹਾਂਜੀ, ਇਹਨਾਂ ਨਾਲ ਫੌਜ ਕੀਤਾ ਰਹਾ ਉਹਨਾਂ ਨੇ ਪੈਸੇ ਦੇ ਦੇ ਜੀ। ਅੱਛਾ ਫਿਰ ਕੀ ਗੱਲ ਹੋਈ? ਤੇ ਉਦੋਂ ਬਾਅਦ ਵੀਰੇ ਬਸ ਦਿਨ ਪਰ ਦਿਨ ਰੋਜ਼ ਜਿਉਂ ਜਿਉਂ ਉਹਦਾ ਆਪਦਾ ਕੰਮ ਸੈੱਟ ਹੁੰਦਾ ਗਿਆ ਤਿਉਂ ਤਿਉਂ ਆਪਣੇ ਨਾਲ ਦੂਰੀ ਵੱਧਦੀ ਗਈ ਉਹਦੀ। ਮੈਂ ਬਹੁਤ ਫੋਨ ਕਰਨੇ ਇਹਨਾਂ ਦੇ ਘਰ ਜਾ ਕੇ, ਚਾਚੇ ਹੁਣੀ ਇਹ ਵਿਚੋਲੇ ਨੇ ਇਹਨਾਂ ਨੂੰ ਨਾਲ ਜਾ ਕੇ ਜਾਂ ਕੁਛ ਕਰਨਾ ਕੁਛ ਕਰਨਾ, ਪਰ ਉਹਦੀ ਕੁੜੀ ਦੀ ਮਾਂ ਨੇ ਨਹੀਂ ਪੇਸ਼ ਜਾਣ ਦਿੱਤੀ। ਉਹ ਅਸਲ ਦੇ ਵਿੱਚ ਸਾਰਾ ਕੁਛ ਕਰਤਾ ਧਰਤਾ ਕੁੜੀ ਦੀ ਮਾਂ ਹੀ ਆ, ਕੁੜੀ ਦੀ ਮਾਂ ਹੀ ਕਰਾਉਂਦੀ ਆ। ਹੁਣ ਉਹ ਆਈ ਸੀ, 15 ਦਿਨ ਹੋ ਗਏ, 20 ਦਿਨ ਹੋ ਗਏ ਸਾਨੂੰ ਤਾਂ ਜਾਣ ਤੋਂ ਬਾਅਦ ਪਤਾ ਲੱਗਿਆ ਵੀ ਹੁਣ ਉਹਦਾ ਕਿਤੇ ਹੋਰ ਮੰਗਣਾ ਕਰਤਾ, 15-20 ਲੱਖ ਰੁਪਈਆ ਲਿਆ ਵਾ ਗਾਂਹ ਵਾਲੇ ਬੰਦਿਆਂ ਤੋਂ। ਅਤੇ ਹੁਣ ਇੱਥੇ ਤੱਕ ਗੱਲਾਂ ਪਹੁੰਚ ਗਈਆਂ ਜੀ ਵੀਰੇ। ਤੁਹਾਨੂੰ ਕੀ ਲੱਗਦਾ ਵੀ ਸਾਰੀ ਪ੍ਰੀ ਪਲੈਨਿੰਗ ਨਾਲ ਠੱਗੀ ਮਾਰੀ ਗਈ, ਇੱਕ ਪਲੈਨ ਕਰਕੇ ਠੱਗੀ ਮਾਰੀ ਗਈ ਵੀ ਤੁਹਾਡੇ ਘਰ ਭੇਜ ਹੁਣ ਵੀਰੇ? ਸਾਨੂੰ ਅਸੀਂ ਪਲੈਨ ਅਸੀਂ ਤਾਂ ਆਪਦੇ ਕਰਨੀਓ ਸੱਚੇ ਹਾਂ, ਸਾਨੂੰ ਤਾਂ ਪਤਾ ਸੀ ਤਾਂ ਸੱਚੇ ਹਾਂ ਆਪਦੇ ਕਰਨੀ, ਸਾਨੂੰ ਕੀ ਪਤਾ ਉਹਨਾਂ ਦੀ ਕੀ ਪਲੈਨ ਹੈਗਾ। ਉਹ ਤਾਂ ਹੁਣ ਕੱਲ੍ਹ ਉੱਥੇ ਆਏ ਸੀ, ਉਹ ਤਾਂ ਹੁਣ ਚੌੜੇ ਹੋਏ ਫਿਰਦੇ ਆ, ਸਾਡੇ ਕੋਲ ਤਾਂ ਟੁੱਟੇ ਹੋਏ ਫੋਨ ਉਹਨਾਂ ਕੋਲ ਆਈ ਫੋਨ ਚੱਕੀ ਫਿਰਦੇ ਆ। ਕਹਿੰਦੇ DSP ਨੂੰ ਵੀ ਕੱਲ੍ਹ ਕਿਹਾ ਵੀ ਕਹਿੰਦੇ ਉਹ ਤਾਂ ਸਾਡੇ ਕੋਲ ਤਾਂ ਅਸੀਂ ਤਾਂ ਘਰ ਵੇਚ ਕੇ ਪੈਸੇ ਦਿੱਤੇ, ਅਸੀਂ ਤਾਂ ਕੀਤਾ ਉਹ ਕੀਤਾ, ਘਰ ਤਾਂ ਸਾਡਾ ਪੈ ਗਿਆ ਵੀਰੇ, ਉਹ ਤਾਂ ਮਗਰਮੱਛ ਹੰਝੂਆ। ਜਦੋਂ ਬੰਦਾ ਇਸੇ ਸੁਪਨੇ ਸੋਚ ਲੈਂਦਾ ਕਿ ਮੈਂ ਵਿਦੇਸ਼ ਜਾ ਕੇ ਆਪਣੇ ਘਰ ਦੀ ਤੰਗੀ ਦੂਰ ਕਰ ਦੂੰ ਤਾਂ ਬਾਅਦ ਦੇ ਵਿੱਚ ਐਸਾ ਸੁਪਨਾ ਟੁੱਟ ਜਾਵੇ ਤਾਂ ਕਿਵੇਂ ਫੀਲ ਹੁੰਦਾ ਵੀਰੇ? ਫੀਲ ਤਾਂ ਹੁੰਦਾ ਹੀ ਹੈ, ਮੇਰੇ ਕੋਲ ਤਾਂ ਕੁਛ ਨਹੀਂ ਰਹਿ ਗਿਆ ਹੁਣ। 30 ਸਾਲ ਵੀਰੇ ਮੇਰੀ ਉਦੋਂ ਉਮਰ ਸੀ ਜਦੋਂ ਮੈਂ ਵਿਆਹ ਕਰਾਇਆ, ਅੱਜ 6 ਸਾਲ ਲੰਘ ਗਏ, 5.5 ਸਾਲ ਲੰਘ ਗਏ, 35.5 ਸਾਲ ਦਾ ਹੋ ਗਿਆ ਹੁਣ ਮੈਂ, 35.5 ਸਾਲ ਦਾ ਹੋ ਗਿਆ ਹੁਣ, 2 ਸਾਲ 6 ਮਹੀਨੇ ਹੋਏ, 37 ਸਾਲ ਨਾਲ ਜ਼ਮੀਨ ਮੇਰੇ ਕੋਲ ਨਹੀਂ, ਮੈਂ ਕੱਲ੍ਹ ਨੂੰ ਕਿੱਥੋਂ ਵਿਆਹ ਕਰਾ ਲੂੰ, ਮੈਨੂੰ ਕੌਣ ਕੁੜੀ ਲਈ ਬੈਠਾ ਜੀ? ਮੈਂ ਤਾਂ ਪਹਿਲਾਂ ਉਦੋਂ ਮਸਾਂ ਆਪਦਾ ਹੂਲਾ ਫੱਕਿਆ ਜੀ। ਇਸ ਸੰਬੰਧੀ ਤੁਸੀਂ ਕਿਤੇ ਸ਼ਿਕਾਇਤ ਵੀ ਕੀਤੀ ਹੋਣੀ? ਸ਼ਿਕਾਇਤ ਕੀਤੀ ਹੋਈ ਹੈ ਜੀ, SSP ਦੇ ਕੀਤੀ ਹੋਈ ਜਗਰਾਉਂ ਜੀ, ਉਸ ਦੇ ਵਿੱਚ ਚੱਲ ਰਹੀ ਹਲੇ ਪੜਤਾਲ ਚੱਲ ਰਹੀ ਹੈ? ਹਾਂਜੀ, ਪੜਤਾਲ ਚੱਲ ਰਹੀ। ਉਸ ਦੇ ਵਿੱਚ ਲੜਕੀ ਵਾਲੇ ਵੀ ਪੇਸ਼ ਹੋਏ ਆ? ਲੜਕੀ ਵਾਲੇ ਪੇਸ਼ ਹੁੰਦੇ ਆ ਜੀ, ਬਸ ਕੋਈ ਸਮਝ ਨਹੀਂ ਆ ਰਹੀ ਕੀ ਹੋ ਰਿਹਾ ਜੀ ਉੱਥੇ ਜੀ। ਇੱਕ ਤੁਸੀਂ ਮੇਰੇ ਨਾਲ ਬੈਠ ਗਿਆ ਜਦੋਂ ਮੈਂ ਤੁਹਾਡੇ ਘਰ ਬੈਠੇ ਗੱਲ ਕੀਤੀ ਸੀ ਕਿ ਮੈਨੂੰ ਗਾਲੀ ਗਲੋਚ ਵੀ ਕਰ ਰਹੀ, ਮੈਂ ਉਹ ਆਡੀਓ ਵੀ ਆਪਣੇ ਚੈਨਲ 'ਤੇ ਚਲਾਉਂਗਾ। ਗਾਲੀ ਗਲੋਚ ਵੀ ਕਰਦੀ ਹੈ ਜੀ, ਮੈਨੂੰ ਮਾਰਨੀਆਂ ਧਮਕੀਆਂ ਵੀ ਦਿੱਤੀਆਂ ਉਹਨੇ, ਉਹ ਕਹਿੰਦੀ ਮੇਰੀ ਮਾਂ 'ਤੇ 4 ਕੇਸ ਪਹਿਲਾਂ ਚੱਲਦੇ ਆ ਵੀ ਤੈਨੂੰ ਵੀ ਮੈਂ ਮਰਵਾ ਦੂੰ, ਸਾਡੇ 'ਤੇ ਇੱਕ ਹੋਰ ਕੇਸ ਚੱਲ ਪੂ, ਸਾਡੇ ਕੋਲ ਬਥੇਰਾ ਕੁਛ ਆਉਣ ਵੀ ਤੂੰ ਆਪਦਾ ਪਰੇ ਹੋ, ਸਿੱਧੀ ਗੱਲ ਆ ਜੀ। ਕਈ ਵਾਰੀ ਐਂ ਹੁੰਦਾ ਕਿ ਜਦੋਂ ਆਪਾਂ ਐਸੀ ਘਰ ਦੇ ਵਿੱਚ ਨੌਬਤ ਆ ਜਾਂਦੀ ਆਪਾਂ ਵਿਚੋਲਿਆਂ ਨਾਲ ਗੱਲਬਾਤ ਕਰ, ਇਸ ਤੋਂ ਬਾਅਦ ਤੁਸੀਂ ਵਿਚੋਲਿਆਂ ਨਾਲ ਦੁਬਾਰਾ ਰਾਬਤਾ ਕਾਇਮ ਕੀਤਾ? ਬਹੁਤ ਵਾਰੀ ਕੀਤਾ ਜੀ ਵਿਚੋਲਿਆਂ ਨਾਲ ਰਾਬਤਾ, ਮੇਰੇ ਨਾਲ ਜਾਂਦਾ ਵੀ ਰਿਹਾ ਜੀ ਮੁੰਡਾ ਉੱਥੇ ਜਿਹੜਾ ਮੇਰਾ ਵਿਚੋਲਾ ਸੀਗਾ ਜੀ, ਜਾਂਦਾ ਵੀ ਰਿਹਾ, ਪਰ ਉਹਦੀ ਮਾਂ ਨੇ ਪੈਰਾਂ 'ਤੇ ਪਾਣੀ ਨਹੀਂ ਪੈਣ ਦਿੱਤਾ ਜੀ ਜੀ। ਬ੍ਰਦਰ ਕਈ ਵਾਰੀ ਐਂ ਹੁੰਦਾ ਕਿ ਪਿੰਡ ਦੀਆਂ ਪੰਚਾਇਤਾਂ ਛੋਟੇ ਛੋਟੇ ਮਸਲਿਆਂ ਦੇ ਵਿੱਚ ਇਕੱਠੀਆਂ ਹੋ ਜਾਂਦੀਆਂ, ਤੁਸੀਂ ਲੜਕੀ ਦੇ ਪਿੰਡ ਦੀ ਪੰਚਾਇਤ ਨਾਲ ਰਾਬਤਾ ਕਾਇਮ ਕੀਤਾ ਕਦੇ? ਵੀਰੇ ਲੜਕੀ ਦੀ ਪਿੰਡ ਦੀ ਪੰਚਾਇਤ ਨਾਲ ਰਾਬਤਾ ਕਾਇਮ ਨਹੀਂ ਕੀਤਾ ਜੀ। ਕਾਰਨ ਕੀ ਵੀ? ਕਾਰਨ ਕੀ ਬਾਈ, ਉਹਨਾਂ ਦੇ ਹੱਥ 'ਚ ਹੀ ਆ ਉੱਥੇ, ਅਸੀਂ ਆਪ ਹੀ ਗਏ ਸੀਗੇ, ਉਹ ਨਹੀਂ ਮੰਨਦੇ ਗੇ ਜੀ। ਤੁਸੀਂ ਕੀ ਲੱਗਦੇ ਹੋ ਬੇਟੇ? ਮੈਂ ਇਹਦੇ ਮੈਂ ਹੀ ਰਿਸ਼ਤਾ ਕਰਾਇਆ। ਤੁਸੀਂ ਰਿਸ਼ਤਾ ਕਰਾਇਆ? ਅੱਛਾ ਜੀ। ਹਾਂਜੀ,
मैं दस कौन दस देना कि हूँ मेरे नाल विचोले भी बैठे जिहड़े लड़की की मासी आ लड़के दे सॉरी माफ़ी चाहुंदा इन्हां नाल भी गलबात कर मैं जी सत श्री अकाल जी लड़की की मासी है अच्छा माफ़ी चाहुंदा लड़की की मासी आ अच्छा भैन जी किवें इस रिश्ता तुसीं किवें कराया इन्हां नूं बस वह तो बड़े चंगे सीगे जदों रिश्ता कराया जी बड़ा वधिया सीगा पर इही वधिया वा फिर इन्होंने बेचारे ने आईलैस कराई आ करा के इन्होंने फिर सारा कुछ करिया सारा पैसा लाया जी फिर मेरे नाल बोलणों हटाता इन्हां नूं मासी बुलाना नहीं गा जी जिदन गई उदन मेनू नहीं मिलके गई ना मेनू दस्या जानी के पैसा कारण रस्ते भी तार तार हो गए हाँ जी फिर इन्हें मेरे बोलने बरतन हटाता कहते जे तुसी बोलोगे भी मैं थोड़ू फोन नहीं करना है जी चलो आप भी नहीं आए नहीं आप बुलाए ठीक है ना भी आप कहने रात बाद घर रहना बिलकुल बिलकुल जी तो माँ यदि जेल च सी जी इन्हू मिला के लेके आया मुंडा जाके जी उत्थे जेल च आखिरी मुलाकात करा के लेके आया जो थाने दरबारे काम कार होंगे बेचारा ये रात दिन भज्जा फिरदा रहा जी तीन चार केस पे आ यही कलेस पाजी कलेस दे बेचारे यही घड़ीसते यही भज्जा करता से यही घर सांभिया जिहड़ा अज इहनू एडा धोखा दिता जी नहीं कई बार आए होंदा विदेश जाने तो बाद तुहाडे नाल कदे राबता कायम कीता ना ना सर फोन ही नहीं कीता जां तुसीं उस नंबर ते कॉल कीती होवे भाई तुसीं करदी नहीं सुनदा जमा ही नहीं हुण तुहाडे नाल किन्ना टाइम हो गया गलबात होई तुहाडे नाल गलबात होई जी साल दो साल ही हो गए तकरीबन साल की गल कीती है जी फोटुआं भी मिलियां ने कुड़ी दी मां ने गाहां किते एंगेजमेंट कीती है जी तुसीं उत्थे संपर्क कीता ਜਦੋਂ ਕੁੜੀ ਵਿਦੇਸ਼ ਚਲੀ ਜਾਂਦੀ ਉਸ ਤੋਂ ਬਾਅਦ ਉਹਦੇ ਘਰ ਸੰਪਰਕ ਕੀਤਾ ਤੁਸੀਂ ਪਰਿਵਾਰ ਨਾਲ ਜਾ ਕੇ ਪਰਿਵਾਰ ਨਾਲ ਤਾਂ ਹੀ ਬਹੁਤ ਵਾਰੀ ਸੰਪਰਕ ਕੀਤਾ ਜੀ ਬਹੁਤ ਵਾਰੀ ਜਾ ਕੇ ਮੈਂ ਕਿਹਾ ਵੀ ਤੁਹਾਡੀ ਕੁੜੀ ਫੋਨ 'ਤੇ ਗੱਲ ਨਹੀਂ ਕਰਦੀ ਤਾਂ ਉਹਦੀ ਮਾਂ ਨੇ ਮੈਨੂੰ ਕੋਈ ਰਾਹ ਸਿਰਾ ਦਿੱਤਾ ਹੀ ਨਹੀਂ ਜੀ ਕੋਈ ਰਾਹ ਨਹੀਂ ਦਿੱਤਾ ਹੈਗਾ ਬਹੁਤ ਵਾਰੀ ਗਿਆ ਜੀ ਮੈਂ ਤੁਸੀਂ ਕਿਸ ਤਰੀਕੇ ਦਾ ਇਨਸਾਫ ਚਾਹੁੰਦੇ ਕੀ ਹੋਣਾ ਚਾਹੀਦਾ ਇਨਸਾਫ ਮਿਲਣਾ ਚਾਹੀਦਾ ਜੀ ਜੀ ਮੁਕੱਦਮਾ ਦਰਜ ਹੋਣਾ ਚਾਹੀਦਾ ਦੋਸ਼ੀਆਂ ਦੇ ਹਾਂਜੀ ਮੁਕੱਦਮਾ ਦਰਜ ਹੋਣਾ ਚਾਹੀਦਾ ਜੀ ਜਦੋਂ ਤੁਸੀਂ ਪੁਲਿਸ ਮਿਲਾ ਤੁਸੀਂ ਇਹ ਵੀ ਗੱਲ ਮੈਨੂੰ ਦੱਸੀ ਵੀ ਜਦੋਂ ਅਸੀਂ ਥਾਣੇ ਗਏ ਸੀ ਤਾਂ ਉੱਥੇ ਵੀ ਗੱਲ ਕਹਿ ਰਹੇ ਸੀ ਵੀ ਵਿਦੇਸ਼ ਲੈ ਜਾਂਦੇ ਉਹਨਾਂ ਨੇ ਇਹ ਗੱਲ ਕਹੀ ਸੀ ਤੁਹਾਨੂੰ ਅਸੀਂ ਵਿਦੇਸ਼ ਜਾਣ ਖਾਤਰ ਤਾਂ ਵੀਰੇ ਸਾਰਾ ਕੁਛ ਕੀਤਾ ਜੇ ਸਾਨੂੰ ਲੈ ਕੇ ਜਾਂਦੇ ਆ ਵਿਦੇਸ਼ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਜੀ ਸਾਨੂੰ ਮਿੱਠੀਆਂ ਗੋਲੀਆਂ ਦਿੰਦੇ ਆ ਵੀਰੇ ਰਾਜੇ ਅੱਛਾ ਮਿੱਠੀਆਂ ਗੋਲੀਆਂ ਦੇ ਕੇ ਵਿਦੇਸ਼ ਕਿਹੜੀ ਜਗ੍ਹਾ ਹੁਣ ਚਲਿਆ ਜਾਊਗਾ ਵਿਚਾਰਾ ਇਹ ਬਿਲਕੁਲ ਬਿਲਕੁਲ ਉਧਰੋਂ ਉਹਨੇ ਪੱਕੀ ਹੋਣ ਦਾ ਕਾਰਨ ਸੀ ਆਉਂਦਾ ਜੀ ਉਹਨੇ ਪੱਕੀ ਹੋਣਾ ਸੀ ਪੱਕੀ ਹੋ ਕੇ ਮੜ ਕੇ ਇਹਨੂੰ ਤਲਾਕ ਦੇ ਪੇਪਰ ਆਉਣੇ ਸੀ ਜੀ ਹਾਂ ਇਹ ਗੱਲ ਇਹ ਹੁਣ ਇਹਦੀ ਜਦੋਂ ਕੋਈ ਕਾਲ ਹੀ ਨਹੀਂ ਹੋਈ ਤੇ ਇਹ ਕਾਹਦੇ ਨਾਲ ਚਲਿਆ ਜਾਊਗਾ ਬਾਹਰ ਗੱਲਬਾਤ ਕਰ ਰਿਹਾ ਤੇ ਉਸੇ ਲੜਕੀ ਦੀ ਮਾਂ ਵੀ ਮੈਨੂੰ ਲੱਗਦਾ ਕਾਨਫਰੰਸ ਤੇ ਮਾਂ ਵੀ ਉਸੇ ਲੜਕੀ ਦੀ ਕਾਨਫਰੰਸ ਤੇ ਤੇ ਵਿੱਚ ਆਪਸ ਵਿੱਚ ਲੜਕੀ ਗਾਲੀ ਗਲੋਚ ਕਰਦੀ ਵੀ ਤੁਹਾਨੂੰ ਮੈਂ ਨਾਲ ਨਾਲ ਦਿਖਾ ਰਿਹਾ ਤੇ ਜਿਸ ਦੇ ਵਿੱਚ ਲੜਕੀ ਦੀ ਸ਼ਬਦਾਵਲੀ ਦੇਖ ਕੇ ਤੁਸੀਂ ਸੋਚ ਸਕਦੇ ਹੋ ਕਿ ਪੰਜਾਬ ਦੀਆਂ ਵਾਰਸਾਂ ਸਾਹਿਬ ਕੌਰ ਮਾਤਾ ਦੀਆਂ ਵਾਰਸਾਂ ਅੱਜ ਕਿਹੜੇ ਰਾਹ ਤੇ ਪਈਆਂ ਹੋਈਆਂ ਤੇ ਕਿਹੜੇ ਕਿਹੜੇ ਰਾਹ ਤੇ ਠੱਗੀਆਂ ਮਾਰਦੇ ਨਵੇਂ ਨਵੇਂ ਤਰੀਕੇ ਲੱਭ ਰਹੀਆਂ ਤੇ ਠੱਗੀਆਂ ਮਾਰਦੇ ਕਿਵੇਂ ਕਿਵੇਂ ਪੈਂਤਰੇ ਆਪਣੇ ਦਿਮਾਗ ਦੇ ਵਿੱਚ ਭਾਲ ਕੇ ਰੱਖਦੀਆਂ ਨੇ ਮਾਤਾ ਸਾਹਿਬ ਕੌਰ ਬ੍ਰਦਰ ਇੱਕ ਵਾਰੀ ਲੜਕੀ ਦਾ ਪਿੰਡ ਵੀ ਦੱਸੋ ਤਾਂ ਜੋ ਲੋਕ ਕਿਉਂਕਿ ਤੁਸੀਂ ਤਾਂ ਠੱਗੀ ਦਾ ਸ਼ਿਕਾਰ ਹੋ ਗਏ ਉਹ ਲੜਕੀ ਰਾਹੀਂ ਕੋਈ ਹੋਰ ਘਰ ਨਾਲ ਠੱਗੀ ਦਾ ਸ਼ਿਕਾਰ ਹੋ ਜੇ ਨਾਨਕਪੁਰ ਜਗੇੜਾ ਜੀ ਮੰਡੀ ਅਹਿਮਦਗੜ੍ਹ ਦੇ ਨਾਲ ਪਿੰਡ ਆ ਨਾਨਕਪੁਰ ਜਗੇੜਾ ਨਾਨਕਪੁਰ ਜਗੇੜਾ ਹਾਂਜੀ ਕੁੜੀ ਦਾ ਨਾਂ ਹੈਗਾ ਜੀ ਸੁਖਵਿੰਦਰ ਕੌਰ ਉਹਦੀ ਮਾਤਾ ਨਾਂ ਗੁਰਨਾਮ ਕੌਰ ਸਨ ਉਹ ਸਰਬਜੀਤ ਕੌਰ ਸਰਬਜੀਤ ਕੌਰ ਅਤੇ ਹਾਂ ਗੁਰਨਾਮ ਕੌਰ ਦੋ ਨਾਂ ਜੀ ਉਹਦੇ ਦੋ ਨਾਂ ਚੱਲਦੇ ਪਿਤਾ ਦਾ ਨਾਮ ਸੰਦੀਪ ਸਿੰਘ ਆਈ ਉਹਦੇ ਪਿਤਾ ਉਹਦੇ ਪਿਤਾ ਨਾਮ ਸੰਦੀਪ ਸਿੰਘ ਸੰਦੀਪ ਸਿੰਘ ਠੀਕ ਆ ਮੈਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਦਾ ਕਿ ਅਜਿਹੇ ਲੋਕਾਂ ਤੋਂ ਸੰਕੇਤ ਰਹੋ ਇਹ ਸਾਵਧਾਨ ਰਹੋ ਤਾਂ ਜੋ ਤੁਸੀਂ ਬਿਨਾਂ ਕਿਸੇ ਠੱਗੀ ਦਾ ਸ਼ਿਕਾਰ ਹੋ ਜਾਓ ਤੁਸੀਂ ਕਿਵੇਂ ਇਨਸਾਫ ਚਾਹੁੰਦੇ ਇਨਸਾਫ ਵੀਰੇ ਇਨਸਾਫ ਮਿਲਣਾ ਚਾਹੀਦਾ ਜੇ ਇਨਸਾਫ ਆਪਾਂ ਨੂੰ ਨਹੀਂ ਮਿਲਦਾ ਕੱਲ੍ਹ ਨੂੰ ਮੈਨੂੰ ਕੋਈ ਵੀ ਨੇਕੀ ਹੁੰਦੀ ਆ ਜੀ ਤਾਂ ਜਿਹੜੇ ਮੇਰੇ ਸਹੁਰੇ ਪਰਿਵਾਰ ਦੇ ਆ ਕੌਣ ਜਿਵੇਂ ਸੱਸ ਮੇਰੀ ਗੁਰਨਾਮ ਕੌਰ ਜੀ ਸਾਲਾ ਬਜਿੱਤਰ ਸਿੰਘ ਜੀ ਮੇਰੇ ਘਰ ਵਾਲੀ ਜੀ ਸੁਖਵਿੰਦਰ ਕੌਰ ਜੀ ਇਹ ਲਵਪ੍ਰੀਤ ਕੌਰ ਮੇਰੀ ਸਾਲੀ ਜੀ ਇੱਕ ਲੱਖਾ ਡੇਲੋਂ ਜੀ ਇੱਕ ਲੱਖਾ ਡੇਲੋਂ ਤੋਂ ਇਹ ਜ਼ਿੰਮੇਵਾਰ ਆ ਜੀ ਬੰਦੇ ਜੀ ਜੀ ਬਾਪੂ ਜੀ ਹਾਂਜੀ ਸਾਨੂੰ ਤਾਂ ਪਹਿਲਾਂ ਹੀ ਧਮਕੀਆਂ ਦਿੰਦੇ ਕੱਲ੍ਹ ਵੀ ਉਹਨੇ ਧਮਕੀ ਦਿੱਤੀ ਆ ਉੱਥੇ ਡੀ ਐੱਸ ਪੀ ਦੇ ਅਸੀਂ ਪੇਸ਼ ਹੋਏ ਜਾ ਕੇ ਜੀ
ਕਹਿੰਦੀ ਕੀ ਕਰ ਲਓਗੇ ਤੁਸੀਂ ਮੇਰਾ, ਇਹਨੂੰ ਵੀ ਪਏ ਨੇ, ਇਹਨਾਂ ਨਾਲ ਵੀ ਗੱਲ ਹੋਈ ਆ, ਵਿਚੋਲਿਆਂ ਨਾਲ ਵੀ ਗੱਲ ਹੋਈ ਆ ਚੀਜ਼ ਜੀ, ਵੀ ਤੁਸੀਂ ਕੀ ਕਰ ਲਓਗੇ, ਕੀ ਵਿਗਾੜ ਲਓਗੇ ਮੇਰਾ, ਆਪ ਤਾਂ ਹੁਣ ਕੋਠੀਆਂ ਪਾਉਣ ਲੱਗੀ ਆ, ਕੁੜੀ ਪੈਸੇ ਭੇਜਦੀ ਆ ਜੀ, ਅਸੀਂ ਤਾਂ ਉੱਜੜ ਕੇ ਬਹਿ ਗਏ ਹਾਂ ਜੀ, ਸਾਡੀ ਤਾਂ ਰੋਟੀ ਵੀ ਖਤਮ ਹੋ ਗਈ ਜੀ। हेलो हेलो ओ मम्मी ने कहा कहनी गोखी नु फोन ला ला गड्डी आना फिर। हेलो ਗੱਲ ਤਾਂ ਕਰ ਲੋ ਹੁਣ, ਕੀ ਗੱਲ ਕਰ ਲੋ, ਤੈਨੂੰ ਕੀ ਚਾਹੀਦਾ ਹੁਣ, ਤੂੰ ਫੋਨ ਲਾਇਆ ਵਾ, ਕਿਉਂ ਲਾ ਨਹੀਂ ਸਕਦਾ, ਅੱਜ ਤਿੰਨ ਮਹੀਨੇ ਬਾਅਦ ਫੋਨ ਲਾਇਆ ਯਾਰ, ਕਿਉਂ ਲਾਇਆ ਫਿਰ ਤਿੰਨ ਮਹੀਨੇ ਬਾਅਦ, ਦੱਸ ਮਤਲਬ, ਮਤਲਬ ਘਰੋਂ ਕੱਢਤਾ, ਮਤਲਬ ਯਾਦ ਆ ਗਿਆ ਵੀ ਹਾਂ ਹੁਣ ਤੂੰ ਸੁੱਖੀ ਰਹਿ ਗਈ, ਤੇ ਫਿਰ ਹੁਣ ਫਿਰ ਲਾ ਨਹੀਂ ਸਕਦਾ, ਫਿਰ ਮੈਂ ਤੈਨੂੰ ਲਾਉਣਾ ਯਾਰ, ਮੈਂ ਹੋਰ ਕਿਉਂ ਲਾਵਾਂ, ਮੈਂ ਕੀ ਬੋਲਿਆ, ਓਹੋ ਹੁਣ ਤੂੰ ਯਾਰ ਲੜਦੀ, ਤਿੰਨ ਮਹੀਨੇ ਹੋ ਗਏ ਹੁਣ ਤੂੰ ਲੜਦੀ ਕਾਹਦੇ ਆ, ਯਾਰ ਇੱਕ ਵਾਰੀ ਪਿਆਰ ਨਾਲ ਗੱਲ ਕਰਦਾ ਸੁਖੀ, ਐਂ ਕਾਹਦੇ ਕਰਦੀ ਆ, ਯਾਰ ਮਿਹਨਤ ਵਾਲੀ ਗੱਲ ਆ, ਮੈਂ ਸਹੁੰ ਲੱਗੇ ਬਹੁਤ ਦੁਖੀ ਆ, ਝੂਠ ਨੀ ਬੋਲਦਾ, ਸੱਚੀ ਕਹਿੰਦਾ ਜਿਹਦੀ ਮਰਜ਼ੀ ਸਹੁੰ ਖਵਾ ਲਾ, ਘਰੋਂ ਮੈਂ ਦੁਖੀ, ਯਾਰ ਮੈਂ ਤੈਨੂੰ ਕਿਹੜੀ ਗੱਲੋਂ ਦੁਖੀ ਕੀਤਾ, ਮੈਂ ਹੈਂ ਗਾਲਾਂ ਕਦੇ ਕੱਢਦੀ ਆ ਯਾਰ, ਪਿਆਰ ਨਾਲ ਗੱਲ ਕਰ ਲਾ, ਯਾਰ ਮੈਂ ਸੁਖੀ ਤੈਨੂੰ ਕੁਛ ਕਿਹਾ, ਯਾਰ ਮੈਂ ਗਾਣ ਪਾੜ ਦਊਗੀ, ਤੂੰ ਤਾਂ ਹੱਦ ਹੋ ਗਈ ਯਾਰ ਤੇਰੇ ਲਈ, ਮੈਂ ਤੈਨੂੰ ਕੁਛ ਕਿਹਾ ਵੀ ਪਿਆਰ ਨਾਲ ਗੱਲ ਕਰ ਲਾ, ਮਿਹਨਤ ਕਰਦਾ ਮੈਂ ਤਾਂ, ਤੂੰ ਮੈਨੂੰ ਗਾਲਾਂ ਕੱਢੀਆਂ ਨੀ ਉਸ ਨੇ, ਮੈਂ ਜਦੋਂ ਗਾਲਾਂ ਕੱਢੀਆਂ ਨੀ ਮੈਂ ਕਿਉਂ ਕਹਾਂ ਵੀ ਮੈਂ ਕੱਢੀਆਂ ਨੇ, ਮੈਂ ਤੈਨੂੰ ਕਦੋਂ ਗਾਲ ਕੱਢੀ, ਲੈ ਯਾਰ ਐ ਨਾ ਕਰ, ਕਿਉਂ ਤੂੰ ਗਾਲਾਂ ਫੇਰ ਕੱਢੀ ਜਾਨੀ ਆ, ਮੈਂ ਤੇਰੀ ਮਿਹਨਤ ਕਰਦਾ ਤੂੰ ਗਾਲਾਂ ਕੱਢੀ ਜਾਨੀ, ਮੈਂ ਤਾਂ ਅੱਜ ਤੱਕ ਤੈਨੂੰ ਗਾਲ ਕੱਢੀ ਨੀ, ਫਿਰ ਮੈਂ ਤਾਂ ਅੱਜ ਤੱਕ ਤੈਨੂੰ ਗਾਲ ਕੱਢੀ ਨੀ, ਲੈ ਹੁਣ ਤੂੰ ਧੱਕੇ ਨਾ ਮਨਾ ਲਾ, ਫਿਰ ਮੈਂ ਤੈਨੂੰ ਕਦੋਂ ਗਾਲ ਕੱਢੀ ਆ, ਹੱਦ ਹੋ ਗਈ ਯਾਰ, ਮੈਂ ਮਿਹਨਤ ਕਰੀ ਜਾਂਦਾ, ਮੈਂ ਕਦੇ ਤੇਰੀ ਮੰਮੀ ਦੀ ਮਿਹਨਤ ਕਰਦਾ, ਕਦੇ ਤੁਹਾਡੇ ਰਿਸ਼ਤੇਦਾਰਾਂ ਦੀ ਮਿਹਨਤ ਕਰਦਾ, ਕਦੇ ਤੇਰੇ ਭਰਾ ਦੀਆਂ ਮਿਹਨਤਾਂ ਕਰਦਾ, ਕਦੇ ਕਿਹਦੀਆਂ ਮਿਹਨਤਾਂ ਕਰਦਾ, ਤੂੰ ਗੱਲ ਕਰ ਲੈ ਯਾਰ ਪਿਆਰ ਨਾਲ, ਓਏ ਉਹਨਾਂ ਨੇ ਤਾਂ ਯਾਰ ਹੁਣ ਤੈਨੂੰ ਕਹੀ ਜਾਣਾ ਵੀ ਨਹੀਂ ਕੋਈ ਮੂੰਹ ਲਾਉਂਦਾ, ਘਰੋਂ ਬਾਹਰੋਂ ਕੱਢਿਆ ਯਾਰ, ਨਹੀਂ ਹੁਣ ਮੇਰੀ ਗੱਲ ਤਾਂ ਸੁਣ, ਨਹੀਂ ਮੇਰੀ ਗੱਲ ਤਾਂ ਸੁਣ, ਫਿਰ ਹੁਣ ਤੂੰ ਮੇਰੀ ਗੱਲ ਤਾਂ ਸੁਣ ਲੈ, ਤੂੰ ਚਾਹੁੰਦੀ ਕੀ ਆ ਮੈਨੂੰ ਇਹ ਤਾਂ ਦੱਸ ਦੇ, ਮੇਰੀ ਗੱਲ ਤਾਂ ਸੁਣ ਲਾ, ਹੈਲੋ ਬਸ ਠੀਕ ਆ, ਮੇਰਾ ਤਾਂ ਹੁਣ ਇੱਕ ਪਾਸਾ ਮਿਹਨਤਾਂ ਕਰਦੇ, ਮੈਨੂੰ ਤਾਂ ਹੁਣ ਕੋਈ ਦੱਸ ਦੇ ਮੈਂ ਕਿੱਧਰ ਨੂੰ ਜਾਵਾਂ,
ਮੈਨੂੰ ਪੈਸੇ ਮੈਂ ਤੈਨੂੰ ਅੱਜ ਤੱਕ 3 ਸਾਲ ਹੋ ਗਏ ਮੈਂ ਤੈਨੂੰ ਪੈਸਿਆਂ ਨੂੰ ਅੱਜ ਤੱਕ ਕਿਹਾ ਕਿਤੇ ਅੱਜ ਤੱਕ ਤੈਨੂੰ ਮੈਂ ਕਿਤੇ ਪੈਸਿਆਂ ਨੂੰ ਕਿਹਾ ਤੂੰ ਮੇਰੀ ਗੱਲ ਸੁਣ ਤੂੰ ਸਹੁੰ ਖਾ ਕੇ ਦੱਸੀ ਤੂੰ ਤੂੰ ਪਰਮਾਤਮਾ ਦੀ ਸਹੁੰ ਖਾ ਕੇ ਦੱਸ ਤੂੰ ਮੈਨੂੰ ਅੱਜ ਤੱਕ ਪੈਸਾ ਦਿੱਤਾ ਕੋਈ ਹੁਣ ਮੰਗਿਆ ਮੈਂ ਤੈਨੂੰ ਹੁਣ ਕਿਹਾ ਨਹੀਂ ਮੰਗਿਆ ਕਦੋਂ ਮੈਂ ਤੈਨੂੰ ਯਾਰ ਚੱਲ ਫਿਰ ਤੂੰ ਦਿੱਤਾ ਤਾਂ ਨੀ ਕੋਈ ਇੱਥੇ ਆਈ ਨੂੰ ਤੈਨੂੰ ਰੁਪਈਆ ਨੀ ਦਿੱਤਾ ਤੂੰ ਆਪਦੇ ਮਾਂ ਪਿਓ ਦੀ ਸਹੁੰ ਖਾ ਕੇ ਕਹਿ ਵੀ ਮੈਂ ਅੱਜ ਤੱਕ ਘਰੇ ਰੁਪਈਆ ਦਿੱਤਾ ਨੀ ਆਪਦੀ ਮਾਂ ਨੂੰ ਤੂੰ ਰੁਪਈਆ ਦਿੱਤਾ ਨੀ ਨਹੀਂ ਤੂੰ ਨਹੀਂ ਤੂੰ ਆਪਦੀ ਮਾਂ ਨੂੰ ਅੱਜ ਤੱਕ ਰੁਪਈਆ ਭੇਜਿਆ ਨੀ ਤੂੰ ਆਪਦੀ ਮਾਂ ਨੂੰ ਹੁਣ ਤੱਕ ਤੂੰ ਕਿੰਨੇ ਪੈਸੇ ਭੇਜਿਆ ਤੂੰ ਸਹੁੰ ਖਾ ਕੇ ਗਿਆ ਮੂੰਹ ਦੇ ਬੋਲਦੇ ਨੇ ਮੂੰਹ ਦੇ ਬੋਲਣ ਨੂੰ ਕਿੱਡੀ ਗੱਲ ਮੈਂ ਤਾਂ ਕਹਿੰਦਾ ਵਾ ਮੰਮੀ ਮੰਮੀ ਮੇਰੀ ਗੱਲ ਸੁਣ 3 ਸਾਲ ਤੇ 4 ਮਹੀਨੇ ਹੋ ਗਏ ਇਹਨੂੰ ਗਈ ਨੂੰ ਠੀਕ ਆ ਮੈਂ ਇਹਨੂੰ ਅੱਜ ਤੱਕ ਕਦੇ ਰੁਪਈਏ ਨੂੰ ਨਹੀਂ ਕਿਹਾ ਮੈਂ ਇਹਨੂੰ ਇਹ ਗੱਲ ਜ਼ਰੂਰ ਕਹੀ ਆ ਵੀ ਭਾਈ ਜੇ ਤੈਨੂੰ 19-21 ਪੈਸਾ ਚਾਹੀਦਾ ਖੜਿਆ ਮੈਂ ਸਾਰੀਆਂ ਗੱਲਾਂ ਤੇ ਆਉਣਾ ਵੀ ਜੇ ਤੈਨੂੰ 19-21 ਪੈਸਾ ਚਾਹੀਦਾ ਓਏ ਆਪਦਾ ਆਪ ਤਾਂ ਮੇਰੀ ਗੱਲ ਸੁਣ ਆਪਦਾ ਆਪ ਤਾਂ ਹੁਣ ਯਾਰ ਵੇਚ ਕੇ ਤਾਂ ਘਰ ਵੇਚ ਕੇ ਸਾਰਾ ਕੁਛ ਵੇਚ ਕੇ ਤਾਂ ਤੇਰੇ ਤੇ ਪੈਸੇ ਲਾਏ ਆ ਤੈਨੂੰ ਸਾਰਾ ਕੁਛ ਵੇਚ ਕੇ ਤਾਂ ਤੇਰੇ ਤੇ ਪੈਸੇ ਲਾਏ ਆ ਤੇ ਦੇਖ ਮੇਰੀ ਗੱਲ ਸੁਣ ਘਰ ਮੇਰਾ ਖਰਾਬ ਹੋ ਗਿਆ ਘਰ ਵਾਲੀ ਮੇਰੀ ਨਹੀਂ ਹੈਗੀ ਠੀਕ ਆ ਹੁਣ ਤੂੰ ਮੇਰੇ ਘਰ ਵਾਲੀ ਲੱਗਦੀ ਆ ਮੈਨੂੰ ਕਿਸੇ ਪਾਸਿਓਂ ਨਹੀਂ ਲੱਗਦੀ ਉਹ ਮੈਂ ਕੱਲ੍ਹ ਦੀ ਕੜੀ ਕਰੂੰਗਾ ਕੀ ਮੇਰੇ ਕੋਲ ਮੇਰੇ ਪੱਲੇ ਕੀ ਆ ਮੈਨੂੰ ਅੱਜ ਤਾਂ ਦੱਸੋ ਲੰਘਦਾ ਤੁਸੀਂ ਮੈਨੂੰ ਕਰਤਾ ਹੁਣ ਮੰਮੀ ਇਹ ਮੰਮੀ ਤੂੰ ਉਦਣੇ ਮੈਨੂੰ ਕਿਹਾ ਬਈ ਮੈਨੂੰ ਤਾਂ ਅੱਜ ਤੱਕ ਇਹਨੇ ਪੈਸਾ ਦਿੱਤਾ ਨੀ ਕੋਈ ਹੈ ਮੰਮੀ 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 ਹੈਲੋ ਹੈਲੋ ਮੰਮੀ ਤੂੰ ਹੈਲੋ ਮੰਮੀ ਆਵਾਜ਼ ਆਉਂਦੀ ਆ ਮੇਰੇ ਕੋਲ ਸਾਰਿਆਂ ਦੀ ਵਧੀਆ ਆਵਾਜ਼ ਆਉਂਦੀ ਆ ਮੈਂ ਕਿਹਾ ਮੰਮੀ ਤੂੰ ਉਹਦੇ ਨੇ ਮੈਨੂੰ ਕਿਹਾ ਸੀਗਾ ਵੀ ਮੈਨੂੰ ਭਾਈ ਇਹਨੇ ਅੱਜ ਤੱਕ ਰੁਪਈਆ ਦਿੱਤਾ ਨੀਗਾ ਉਹ ਠੀਕ ਆ ਭੇਜ ਦੇ ਉਹ ਭੇਜ ਮੈਂ ਤਾਂ ਆਪ ਕਹਿੰਦਾ ਯਾਰ ਮੈਂ ਸੁਖੀ ਮੈਂ ਆਈ ਨੀ ਕਹਿੰਦਾ ਵੀ ਤੂੰ ਪੈਸੇ ਨਾ ਭੇਜ ਆਪਦੇ ਮਾਂ ਪਿਓ ਨੂੰ ਮੈਂ ਤਾਂ ਕਹਿੰਦਾ ਭੇਜ ਮੈਂ ਤੈਨੂੰ ਕਦੋਂ ਕਹਿੰਦਾ ਵੀ ਤੂੰ ਨਾ ਭੇਜ ਓਏ ਯਾਰ ਮੈਂ ਨੀ ਕਹਿੰਦਾ ਮੇਰੀ ਗੱਲ ਤਾਂ ਸੁਣ ਯਾਰ ਤੂੰ ਤਾਂ ਉਹੀ ਗਰਮ ਹੋ ਜਾਂਦੀ ਆ ਮੇਰੀ ਗੱਲ ਤਾਂ ਸੁਣ ਲਾ ਦੇਖ ਜਦੋਂ ਆਪਾਂ ਇੱਥੇ ਜਦੋਂ ਤੂੰ ਇੱਥੇ ਯਾਰ ਉਸੇ ਟੋਨ ਚ ਹੀ ਮੈਂ ਗੱਲ ਕਰਦਾ ਵਾ ਉਸੇ ਟੋਨ ਚ ਹੀ ਗੱਲ ਕਰਦਾ ਮੈਂ ਤਾਂ ਉਸੇ ਟੋਨ ਚ ਹੀ ਗੱਲ ਕਰਦਾ ਵਾ ਵੀ ਹਾਂ ਤੂੰ ਆਪਦੇ ਮਾਂ ਪਿਓ ਨੂੰ ਪੈਸੇ ਭੇਜੇ ਨੀਗੇ ਤੂੰ ਮੈਨੂੰ ਮੈਂ ਤੂੰ ਤੂੰ ਖੜ ਜਾ ਤੂੰ ਮੈਨੂੰ ਇੱਕ ਦਿਨ ਕਿਹਾ ਸੀਗਾ ਵੀ ਮੈਂ ਤਾਂ ਆਪਦੇ ਮਾਂ ਪਿਓ ਨੂੰ ਭਾਈ ਪੈਸੇ ਭੇਜਦੀ ਆ ਤੂੰ ਮੈਨੂੰ ਰੋਕ ਲਾ ਤੂੰ ਮੈਨੂੰ ਕਿਹਾ ਸੀ ਨਾ ਮੈਂ ਤਾਂ ਗੰਦ ਆ ਯਾਰ ਤੁਸੀਂ ਸੋਨਾ ਛੱਡ ਮੈਂ ਤਾਂ ਮਿੱਟੀ ਆ ਮੈਂ ਤਾਂ ਗੰਦ ਆ ਮੈਂ ਤੈਨੂੰ ਪਹਿਲਾਂ ਕਹਿੰਦਾ ਤੁਸੀਂ ਸੋਨਾ ਵਾ ਮੈਂ ਤੈਨੂੰ ਇਹ ਗੱਲ ਕਹਿੰਦਾ ਵੀ ਤੂੰ ਮੈਨੂੰ ਇਹ ਗੱਲ ਕਹੀ ਸੀ ਵੀ ਮੈਂ ਆਪਦੇ ਮਾਂ ਪਿਓ ਨੂੰ ਪੈਸੇ ਭੇਜਦੀ ਆ ਤੂੰ ਮੈਨੂੰ ਰੋਕ ਨੀ ਸਕਦਾ ਭੇਜੂਗੀ ਤੇ ਮੈਂ ਮੰਮੀ ਨੂੰ ਪੁੱਛਿਆ ਸੀਗਾ ਮੈਂ ਕਿਹਾ ਮੰਮੀ ਅੱਜ ਤੱਕ ਤੁਹਾਨੂੰ ਉਹਨੇ ਰੁਪਈਆ ਭੇਜਿਆ ਕਿ ਨਹੀਂ ਭੇਜਿਆ ਮੰਮੀ ਕਹਿੰਦੀ ਮੈਨੂੰ ਤਾਂ ਅੱਜ ਤੱਕ ਉਹਨੇ ਰੁਪਈਆ ਭੇਜਿਆ ਹੀ ਨਹੀਂ ਫਿਰ ਤੂੰ ਝੂਠ ਬੋਲਦੀ ਆ ਕਿ ਮੰਮੀ ਝੂਠ ਬੋਲਦੀ ਆ
ਮੰਮੀ ਭੇਜੇ ਤੈਨੂੰ ਪੈਸੇ ਨੇ? ਹੁਣ ਆਏ ਨਾ ਕਹੀ ਆਵਾਜ਼ ਨੀ ਆਉਂਦੀ, ਹੁਣ ਤੂੰ ਸਾਰਾ ਸਾਫ਼ ਬੈਠੀ ਦਿੱਤੀ ਜਾਂਦੀ ਆ ਮੈਨੂੰ, ਹੁਣ ਆਏ ਨਾ ਕਦੀ ਵੀ ਆਵਾਜ਼ ਨੀ ਆਉਂਦੀ। ਹਾਂ ਤੇ ਮੰਮੀ ਤੂੰ ਦੱਸ ਵੀ ਤੈਨੂੰ ਅੱਜ ਤੱਕ ਇਹਨੇ ਕੋਈ ਰੁਪਇਆ ਦਿੱਤਾ ਕਿ ਨਹੀਂ ਦਿੱਤਾ? ਇਹ ਤਾਂ ਕਹਿੰਦੀ ਆ ਮੈਂ ਦਿੱਤੇ ਆ, ਤੂੰ ਕਹਿੰਦੀ ਆ ਮੈਨੂੰ ਅੱਜ ਤੱਕ ਰੁਪਇਆ ਮਿਲਿਆ ਨੀ। ਫਿਰ ਮੈਨੂੰ ਸਮਝ ਨੀ ਆਉਂਦੀ ਵੀ ਮੰਮੀ ਝੂਠ ਬੋਲਦੀ ਆ ਕਿ ਸੁੱਖੀ ਝੂਠ ਬੋਲਦੀ ਆ। ਨਾ ਤਾਂ ਮੰਮੀ ਝੂਠ ਬੋਲਣ ਵਾਲੀ ਆ, ਨਾ ਸੁੱਖੀ ਝੂਠ ਬੋਲਣ ਵਾਲੀ ਆ, ਮੈਨੂੰ ਸਾਰੀ ਸਮਝ ਨੀ ਆਉਂਦੀ ਇਹ ਗੱਲ ਦੀ। ਮੰਨਦਾ ਮੈਂ ਗੱਲ, ਖਰਚੇ ਹੋਣਗੇ ਤਿੰਨ ਸਾਲ ਦੇ ਵਿਚ ਬੰਦੇ ਨੇ ਚਾਰ ਹਜੇ ਤੱਕ ਖਰਚੇ ਮੰਮੀ ਜੀ ਮੈਂ ਕਿਹੜਾ ਕਹਿੰਦਾ ਵਾ ਵੀ ਮੈਂ ਇਹਨੂੰ ਆਹ ਗੱਲ ਕਹੀ ਸੀ ਵੀ ਮੈਨੂੰ ਇੱਥੋਂ ਲੁੱਟ ਮਾਰ ਕਰਕੇ ਪੈਸੇ ਭੇਜ ਦਿੰਦੇ ਨਹੀਂ। ਮੈਂ ਇਹਨੂੰ ਕਿਹਾ ਸੀ ਸੁੱਖੀ ਮੈਂ ਤੈਨੂੰ ਚਿੱਟੇ ਚੋਰ ਤੋਂ ਲਿਆ ਕੇ ਦਵਾਂ, ਤੈਨੂੰ ਕਾਲੇ ਚੋਰ ਤੋਂ ਲਿਆ ਕੇ ਦਵਾਂ, ਤੂੰ ਗਲਤ ਕੰਮ ਨੀ ਕੋਈ ਕਰਨਾ, ਮੈਂ ਤੈਨੂੰ ਪੈਸੇ ਭੇਜਦਾ। ਸੁੱਖੀ ਨੂੰ ਗੱਲ ਪੁੱਛ ਵੀ ਇਹ ਗੱਲ ਮੈਂ ਕਹੀ ਆ ਕਿ ਨਹੀਂ ਕਹੀ? ਤੁਸੀਂ ਹੁਣ ਮੈਂ ਤਾਂ ਇਹ ਗੱਲ ਕਹਿਣਾ ਵੀ ਸਾਰੀਆਂ ਗੱਲਾਂ ਛੱਡ, ਮੈਂ ਤਾਂ ਇਹ ਗੱਲ ਪੁੱਛਣਾ ਵੀ ਤੈਨੂੰ ਪੈਸੇ ਮੰਮੀ ਅੱਜ ਤੱਕ ਇਹਨੇ ਰੁਪਈਆ ਦਿੱਤਾ ਕਿ ਨਹੀਂ ਦਿੱਤਾ? ਤੂੰ ਮੈਨੂੰ ਉਧਰ ਸਾਫ਼ ਜਵਾਬ ਦਿੱਤਾ ਵੀ ਉਹ ਤਾਂ ਚਾਰੇ ਪੈਰ ਜਾ ਕੇ ਮੇਰੇ ਮਗਰ ਪੈ ਗਈ, ਮੈਨੂੰ ਉਹਨੇ ਰੁਪਈਆ ਨਹੀਂ ਕੋਈ ਦਿੱਤਾ ਅੱਜ ਤੱਕ। ਹੈਲੋ, ਹਾਂਜੀ ਹਾਂਜੀ ਬੋਲੋ। ਬੀਬੀ ਸੁਖਵਿੰਦਰ ਕੌਰ ਜੀ ਮਾਤਾ ਜੀ ਗੱਲ ਕਰ ਰਹੇ ਹੋ? ਹਾਂਜੀ। ਬੀਬੀ ਪੱਤਰਕਾਰ ਰਣਜੀਤ ਸਿੰਘ ਰਾਣਾ ਗੱਲ ਕਰ ਰਿਹਾ, ਰੰਗਲਾ ਪੰਜਾਬ ਰੇਡੀਓ ਟੀਵੀ ਤੋਂ ਜੀ। ਹਾਂਜੀ ਬੀਬੀ, ਇੱਕ ਖੰਜਰਵਾਲ ਤੁਹਾਡੀ ਬੇਟੀ ਵਿਆਹੀ ਹੋਈ ਸੀ, ਉਸ ਪਰਿਵਾਰ ਨੇ ਤੁਹਾਡੇ ਤੇ ਇਲਜ਼ਾਮ ਲਾਏ ਵੀ ਸਾਡੀ ਬੇਟੀ ਨੇ ਬਾਹਰ ਵਿਦੇਸ਼ ਜਾਣ ਦੇ ਬਹਾਨੇ ਸਾਡੇ ਨਾਲ 25-30 ਲੱਖ ਰੁਪਏ ਦੀ ਠੱਗੀ ਮਾਰੀ ਹੈ ਜੀ। ਨਹੀਂ ਸਰ, ਇਹ ਜੀ ਤਾਂ ਕੋਈ ਗੱਲ ਨੀ ਹੈਗੀ। ਬੇਟੀ ਦਾ ਵਿਆਹ ਹੋਇਆ ਸੀਗਾ 14 ਜਨਵਰੀ 2018 ਚ ਜੀ, ਤੇ 1 ਸਾਲ 9 ਮਹੀਨੇ ਬੇਟੀ ਉਹਨਾਂ ਦੇ ਘਰ ਰਹੀ ਆ। ਉਸ ਤੋਂ ਬਾਅਦ ਉਹਨਾਂ ਨੇ ਆਪ ਹੀ ਆਈਲੈਟਸ ਕਰਾ ਕੇ ਉਹਨਾਂ ਨੇ ਬਾਹਰ ਭੇਜੀ ਆ ਜੀ। ਬੀਬੀ ਜਿਹੜੀ ਆਈਲੈਟਸ ਕਰਵਾਈ ਸੀ, ਜਿਹੜੇ ਬਾਹਰ ਭੇਜਣ ਦੇ ਪੈਸੇ, ਉਹ ਸਾਰੇ ਉਸ ਪਰਿਵਾਰ ਨੇ ਲਾਏ ਜੀ? ਹਾਂਜੀ, 1 ਸਾਲ ਦੀ ਫੀਸ ਭਰੀ ਉਹਨਾਂ ਨੇ ਪੈਸੇ ਲਾਏ। ਪਹਿਲਾਂ ਬੇਟੀ ਨੇ ਆਪਣੀ ਅਸੀਂ ਕਰਵਾਈ ਸੀ, 5.5 ਬੈਂਡ ਆਏ ਸੀ ਉਹਨੂੰ ਜੀ, ਤੇ ਦੁਬਾਰਾ ਫਿਰ ਇਹਨਾਂ ਨੇ ਕਰਵਾਈ ਆ। ਤੇ 1 ਸਾਲ ਦੀ ਫੀਸ ਭਰੀ, ਜੋ ਵੀ ਇਹਨਾਂ ਨੇ ਖਰਚਾ ਕੀਤਾ ਇਹਨਾਂ ਨੇ ਭੇਜਿਆ ਵਾ। ਦੂਸਰੀ ਫੀਸ ਉਹਨੇ ਆਪਦੀ ਆਪ ਕੰਮ ਕਰਕੇ ਭਰੀ ਉਧਰ ਜੀ। ਤੇ ਉਹ ਪਰਿਵਾਰ ਕਹਿ ਰਹੇ ਆ ਵੀ ਭਾਈ ਹੁਣ ਸਾਡੇ ਨਾਲ ਵੀ ਸਾਡਾ ਫੋਨ ਨੀ ਚੱਕਦੀ ਬੇਟੀ, ਵੀ ਸਾਡੇ ਨਾਲ ਲਗਾਤਾਰ ਇਸ ਤਰੀਕੇ ਨਾਲ ਹੋ ਰਿਹਾ ਵੀ ਸਾਡੀ ਫਾਈਲ ਵੀ ਨੀ ਲਾਈ ਦੁਬਾਰੇ। ਨਹੀਂ ਜੀ, ਫਾਈਲ ਲਾਈ ਸੀਗੀ ਬੇਟੀ ਨੇ, ਉਧਰੋਂ ਕਾਗਜ਼ ਭੇਜੇ ਫਾਈਲ ਲਾ ਕੇ, ਤੇ ਉਦੋਂ ਕਰੋਨਾ ਦੇ ਵਿੱਚ ਇਹਦੀ ਫਾਈਲ ਰੁਕ ਗਈ। 1.5 ਸਾਲ ਕਰੋਨਾ ਦੇ ਲੋਕਡਾਊਨ ਰਿਹਾ, ਤੇ ਉਸ ਤੋਂ ਬਾਅਦ 6 ਮਹੀਨੇ ਦੀ ਪੜ੍ਹਾਈ ਰਹਿ ਗਈ ਸੀ ਬੇਟੀ ਦੀ। ਫਿਰ ਅਸੀਂ ਪੁੱਛਦੇ ਵੀ ਰਹੇ ਵੀ ਗੋਲਡੀ ਕੀ ਬਣਿਆ ਤੇਰਾ ਇਹ? ਉਹ ਕਹਿੰਦਾ ਵੀ ਨਹੀਂ ਮੰਮੀ, ਕਹਿੰਦਾ ਹੁਣ ਮੇਰੀ ਉਹਦੀ 6 ਮਹੀਨੇ ਦੀ ਪੜ੍ਹਾਈ ਰਹਿ ਗਈ, ਵੀ ਮੈਂ ਉਸ ਤੋਂ ਬਾਅਦ ਲਾਊਂਗਾ ਜਦੋਂ PR ਹੋਗੀ। ਤੇ ਚਲੋ ਅਸੀਂ ਕਿਹਾ ਵੀ ਕੋਈ ਗੱਲ ਨੀ, ਠੀਕ ਆ। ਤੇ ਆ ਉਸ ਤੋਂ ਬਾਅਦ ਸਾਡੇ ਨਾਲ ਇਹਨਾਂ ਨੇ ਇੱਥੇ ਸਾਨੂੰ DSP ਸਾਹਿਬ ਕੋਲੇ ਬੁਲਾ ਲਿਆ, ਮੁੱਲਾਪੁਰ ਦਾਖੇ, ਤੇ ਉੱਥੋਂ ਸਾਡਾ ਫੈਸਲਾ ਹੋਇਆ ਇਹਨਾਂ ਨਾਲ 15.5 ਲੱਖ ਦੇ ਵਿੱਚ ਜੀ। 15.5 ਲੱਖ ਰੁਪਇਆ ਤੁਸੀਂ ਦੇਣਾ ਸੀ ਉਹਨਾਂ ਨੂੰ? ਹਾਂਜੀ, 15.5 ਲੱਖ ਰੁਪਇਆ ਅਸੀਂ ਦੇਣਾ ਸੀ। ਜੀ, ਤੇ ਫੈਸਲੇ ਦੇ ਹੋਣ ਤੋਂ ਬਾਅਦ ਫਿਰ ਕੀ ਪ੍ਰੋਬਲਮ ਆ ਗਈ? ਇਹਨਾਂ ਨੂੰ ਅਸੀਂ 9 ਲੱਖ ਰੁਪਇਆ ਦੇਤਾ ਉੱਥੇ DSP ਸਾਹਿਬ ਦੇ, ਤੇ ਸਾਡਾ ਸਟਾਮ ਪੇਪਰ ਬਣਿਆ ਹੋਇਆ ਪੱਕਾ, ਪੈਸੇ ਦਿੱਤਿਆਂ ਦਾ। 6.5 ਲੱਖ ਰੁਪਇਆ ਅਸੀਂ ਉਦਣ ਦੇਣਾ ਜਿਸ ਦਿਨ ਉਹ ਕੋਰਟ ਦੇ ਵਿੱਚ ਆ ਕੇ ਸਾਈਨ ਕਰੂਗਾ ਜੀ। ਜੀ, ਤੇ ਇਹ ਵੀ ਗੱਲ ਸਾਹਮਣੇ ਆਈ ਹੈ ਵੀ ਉਹਨਾਂ ਦੇ ਕਹਿ ਰਹੇ ਪਰਿਵਾਰ ਵਾਲੇ ਮੁੰਡੇ ਵਾਲੇ ਕਹਿ ਰਹੇ ਕਿ ਬੇਟੀ ਨੇ ਕਿਤੇ ਹੋਰ ਮੈਰਿਜ ਕਰਵਾ ਲਈ, ਕੀ ਇਸ ਸੱਚ? ਨਹੀਂ ਜੀ, ਬਿਲਕੁਲ ਨਹੀਂ ਮੈਰਿਜ ਕਰਵਾਈ ਹੈਗੀ, ਨਾ ਅਸੀਂ ਮੈਰਿਜ ਉਹਨੇ ਸਾਡੇ ਕਹਿਣ ਤੇ ਹੁਣ ਨਾ ਕਰਵਾਉਣੀ, ਉਹਨੇ ਆਪਣੀ ਮਰਜ਼ੀ ਨਾਲ ਬਾਅਦ ਚ ਕਰਵਾਉਣੀ ਆ। ਤੇ ਹਾਂਜੀ, 6.5 ਲੱਖ ਰੁਪਇਆ ਰਹਿੰਦਾ, ਸਗੋਂ ਠੱਗੀ ਤਾਂ ਸਾਡੇ ਨਾਲ ਮਾਰੀ ਇਹਨਾਂ ਨੇ ਹੁਣ, ਵੀ ਸਾਡੇ ਤੋਂ ਪੈਸੇ ਲੈ ਕੇ ਸਾਨੂੰ ਹਰਾਸਮੈਂਟ ਕਰ ਰਹੇ ਆ ਜੀ। ਹੁਣ ਤੁਹਾਡੇ ਕਿੱਥੇ ਕੰਪਲੇਂਟ ਚੱਲ ਰਹੀ ਤੁਹਾਡੀ? ਹੁਣ ਸਾਨੂੰ ਇੱਥੇ ਪਹਿਲਾਂ ਮੁੱਲਾਪੁਰ ਦਾਖੇ ਸੀ, ਉੱਥੇ ਸਾਡਾ ਫੈਸਲਾ ਹੋ ਗਿਆ ਸੀ। ਉਸ ਤੋਂ ਬਾਅਦ ਹੁਣ ਸਾਨੂੰ ਜਗਰਾਉਂ ਬੁਲਾ ਲਿਆ ਇੱਥੇ ਡਿਪਟੀ ਡੀ ਦੇ। ਤੁਹਾਡੇ ਦੱਸਣ ਦੇ ਮੁਤਾਬਕ ਫੈਸਲਾ ਵੀ ਹੋ ਗਿਆ, ਫੈਸਲੇ ਵਿੱਚ ਰਾਜੀਨਾਮੇ ਤੇ ਸਾਈਨ ਵੀ ਹੋ ਗਏ, ਤੇ ਫਿਰ ਵੀ ਫਿਰ ਕੀ ਕਾਰਨ ਕੀ ਹੋਇਆ ਇਸ ਸਥਿਤੀ ਦੁਬਾਰੇ ਫਿਰ? ਦੇਖੋ ਜੀ, ਇਹਨਾਂ ਦੀ ਹੁਣ ਮਾੜੀ ਨੀਤੀ ਆ, ਹੁਣ ਜਦੋਂ ਸਾਨੂੰ ਪੈਸੇ ਲੈ ਕੇ ਵੀ ਹੈਰਾਨ ਕਰ ਰਹੇ ਆ, ਇਹ ਸਾਡੇ ਨਾਲ ਠੱਗੀ ਮਾਰਦੇ ਆ, ਹੁਣ ਇਹਨਾਂ ਨੂੰ ਆਇਆ ਵੀ ਅਸੀਂ ਪੈਸੇ ਵੀ ਇਹਨਾਂ ਤੋਂ ਲੈ ਲਈਏ, ਤੇ ਵੀ ਅਸੀਂ ਫੈਸਲਾ ਵਾ ਨਾ ਕੋਈ ਕਰੀਏ, ਤਲਾਕ ਨਾ ਦਈਏ। ਤੁਸੀਂ ਦੁਬਾਰੇ ਪੰਚਾਇਤ ਨਾਲ ਰਾਬਤਾ ਕਾਇਮ ਕੀਤਾ ਵੀ ਭਾਈ ਜਦੋਂ ਸਾਡੇ ਤੋਂ ਪੈਸੇ ਲੈ ਚੁੱਕੇ, 9 ਲੱਖ ਰੁਪਇਆ ਨਕਦ ਲੈ ਚੁੱਕੇ ਆ, ਬਈ ਹੁਣ ਸਾਡੇ ਨਾਲ ਸਹਿਮਤ ਨਹੀਂ ਹੋ ਕੇ ਚੱਲ ਰਹੇ, ਦੁਬਾਰੇ ਕਿਤੇ ਰਾਬਤਾ ਕਾਇਮ ਕੀਤਾ ਹੋਵੇ ਪੰਚਾਇਤ ਨਾਲ? ਨਹੀਂ ਜੀ, ਹੁਣ ਅਸੀਂ ਸਾਡੀ ਪੰਚਾਇਤ ਨੂੰ ਨਾਲ ਲੈ ਕੇ ਅਸੀਂ ਇੱਥੇ ਆਪਣੇ ਕਮਿਸ਼ਨਰ ਸਾਹਿਬ ਦੇ ਪੇਸ਼ ਹੋਵਾਂਗੇ ਜੀ। ਜੀ ਹਾਂਜੀ, ਚਲੋ ਬੀਬੀ, ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ। ਥੈਂਕ ਯੂ, ਕਮਿਸ਼ਨਰ ਸਾਹਿਬ ਦੇ ਪੇਸ਼ ਹੋਵਾਂਗੇ ਜੀ। ਜੀ ਹਾਂਜੀ, ਚਲੋ ਬੀਬੀ, ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ। ਥੈਂਕ ਯੂ।
ਕਮਿਸ਼ਨਰ ਸਾਹਿਬ ਦੇ ਪੇਸ਼ ਹੋਵਾਂਗੇ ਜੀ। ਜੀ ਹਾਂਜੀ ਚਲੋ ਬੀਬੀ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ। ਥੈਂਕ ਯੂ। ਕਮਿਸ਼ਨਰ ਸਾਹਿਬ ਦੇ ਪੇਸ਼ ਹੋਵਾਂਗੇ ਜੀ। ਜੀ ਹਾਂਜੀ ਚਲੋ ਬੀਬੀ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ। ਥੈਂਕ ਯੂ। ਕਮਿਸ਼ਨਰ ਸਾਹਿਬ ਦੇ ਪੇਸ਼ ਹੋਵਾਂਗੇ ਜੀ। ਜੀ ਹਾਂਜੀ ਚਲੋ ਬੀਬੀ ਗੱਲਬਾਤ ਕਰਨ ਲਈ।